ਸਿੰਘ ਨਾਲ जुड़ी ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉੱਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ, ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਹੈ, ਬਾਕੀ ਪਤਾ ਨਹੀਂ ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ? ਇਹ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਕੋਈ ਉਸ ਗੁਰਦੁਆਰਾ ਸਾਹਿਬ ਦੀ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ। ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ?
ਨਹੀਂ ਕੀਤੇ ਆ। ਅੱਛਾ ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਅੰਮ੍ਰਿਤਪਾਲ ਸਿੰਘ ਨਾਲ ਜੁੜੀ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ। ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਚੱਲ ਰਿਹਾ ਜੀ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਕੁਝ ਦੀ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ।
ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕੋਈ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀਗੀ। ਅੱਛਾ ਜੀ ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚੰਚਲ ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਝ ਹੈ ਜਾਣਕਾਰੀ ਤੁਹਾਨੂੰ?
ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ, ਪੂਰਾ ਸੰਯੋਗ ਹੈ। ਤੇ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ ਇੱਦਾਂ ਦਾ ਕੁਝ ਨਹੀਂ ਹੈ ਕੋਈ ਉਸ ਭਾਈ, ਗੁਰਦੁਆਰਾ ਇੱਦਾਂ ਦਾ ਸਾਹਿਬ ਦੀ ਕੁਛ ਗੱਲ? ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ ਸਾਡੇ ਪਿੰਡ ਵਿੱਚ ਤਾਂ ਇੱਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਇਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਉਹ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ?
ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ, ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ। ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈਗਾ ਜੀ। ਕੋਈ ਉਸ ਏਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ, ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ, ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਮੀਡੀਆ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ, ਆ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ।
ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ 'ਚ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ, ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ, ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਸਵਾ ਚੱਲ ਰਿਹਾ ਜੀ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਉਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ,
ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ ਅੱਛਾ ਜੀ ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ, ਅੱਛਾ ਜੀ ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ 'ਚ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ, ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ ਮੈਂ 1 ਘੰਟੇ ਬਾਅਦ ਆਇਆ, ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ, ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਇਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਈ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ, ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ, ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ।
ਜਸਵਿੰਦਰ ਭਾਜੀ ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਇਨੋਵਾ ਗੱਡੀ ਆਈ ਸੀ, ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਹੁਣ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਹੈ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇੱਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਇਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਤੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ, ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ
ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਨੋਵਾ ਗੱਡੀ ਆਈ ਸੀ, ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਅੱਛਾ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਚੱਲ ਰਿਹਾ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ ਜੀ। ਕੋਈ ਉਸ ਏਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ
ਸੀਸੀਟੀਵੀ ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ ਏਜੀ ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਨੋਵਾ ਗੱਡੀ ਆਈ ਸੀ, ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇੱਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਇੱਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇੱਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ।
ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ। ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ ਸੀਸੀਟੀਵੀ ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ ਏਜੀ ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਅੱਛਾ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਈ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ, ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਇਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ। ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ
ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ, ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਹੈ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇੱਦਾਂ ਦਾ ਕੁਝ ਨਹੀਂ ਹੈ ਕੋਈ ਉਸ ਭਾਜੀ, ਗੁਰਦੁਆਰਾ ਸਾਹਿਬ ਦੀ ਗੱਲ? ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇੱਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਉਹ ਦੇ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਤੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਇਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ
ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਪੁਲਿਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ
ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਇਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ ਜੋ ਕਿ ਇਨੋਵਾ ਗੱਡੀ ਸੀ ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ, ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਅੱਛਾ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚੰਚਲ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਉਹ ਦੇ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ
ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਵੀਡੀਓ ਕੋ ਤੁਹਾਨੂੰ ਦੱਸ ਰਹੇ ਹਾਂ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਪੁਲਿਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ, ਆ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ, ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਚੱਲ ਰਿਹਾ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ
ਸਹਿਯੋਗ ਦੇ ਰਹੇ ਪੂਰਾ ਸੰਯੋਗ ਹੈ। ਤੇ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ ਨਹੀਂ ਇਦਾਂ ਦਾ ਕੁਝ ਨਹੀਂ ਹੈਗਾ ਜੀ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਨਹੀਂ ਅੰਮ੍ਰਿਤਪਾਲ ਦੀ ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ। ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ ਨਹੀਂ ਕੀਤੇ ਆ। ਅੱਛਾ ਕਰ ਗਏ ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ ਪਿੰਡ ਦੇ ਵਿੱਚ ਕੀ ਇਹ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚੰਚਲ ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ।
ਕਦੋਂ ਤੋਂ ਪੁਲਿਸ ਆਈ ਹੋਈ ਪਿੰਡ ਚ, ਕਦੋਂ ਤੋਂ ਇਹ ਚੱਲ ਰਿਹਾ ਜੀ? ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਝ ਹੈ ਜਾਣਕਾਰੀ ਤੁਹਾਨੂੰ? ਭਾਜੀ ਇਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ। ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਈ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਉਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ, ਆ, ਉਹ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ।
ਠੀਕ ਹੈ ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ ਮੈਂ 1 ਘੰਟੇ ਬਾਅਦ ਆਇਆ ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ, ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਹੈ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਇਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਆ। ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤੇ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ, ਇੱਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਇੱਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇੱਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਇਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ, ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ, ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿੱਥੇ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ, ਆ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ
ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ, ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ 'ਚ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ, ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ, ਮੈਂ 1 ਘੰਟੇ ਬਾਅਦ ਆਇਆ, ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ, ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਸਵਾ ਚੱਲ ਰਿਹਾ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਆ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ, ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ, ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ, ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ, ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਇਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ, ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਲਈ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀਗੀ,
ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਅੱਛਾ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ, ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲਾਗੇ ਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ, ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ 'ਚ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ, ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਆ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਏਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ, ਦੀ? ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਇਹ ਦੇ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਤੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਇਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ, ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿੱਥੇ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ
ਵਿੱਚ ਅਮਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅਮਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅਮਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅਮਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਉਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਹੈ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਇਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇੱਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇੱਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇੱਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅਮਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅਮਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅਮਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅਮਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅਮਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅਮਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ। ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅਮਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ
ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀ, ਉਹਦਾ ਪਿੱਛਾ ਕਰਦੀ ਸੀ। ਪੁਲਿਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ। ਬਾਬਾ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਗੁਰਦੁਆਰਾ ਸਾਹਿਬ ਦੀ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ। ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ। ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ
ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ ਸੀਸੀਟੀਵੀ ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ ਏਜੀ ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਅੱਛਾ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ, ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ। ਪੁਲਿਸ ਹਾਂ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ? ਕੁਛ ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਕੁਝ ਦੀ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤ ਹੋਣ ਦਾ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ
ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ ਸੀਸੀਟੀਵੀ ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ ਏਜੀ ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ। ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿੱਛੇ ਸੀ। ਪਟੀਸ਼ਨਰ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਿਸ ਨੂੰ ਕੀ ਪੂਰੀ ਤਬਦੀਲ ਹੋ ਗਿਆ ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ, ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ, ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ, ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ, ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਕੁਝ ਦੀ ਗੱਲ? ਨਹੀਂ, ਕੁਝ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ, ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਇਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਵਿੱਚ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ,
ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ। ਜਸਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਨੇ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਪੁਲਿਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ, ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ
ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਇਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ ਜੋ ਕਿ ਇਨੋਵਾ ਗੱਡੀ ਸੀ ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚੰਚਲ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ? ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ
ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨੇ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ, ਆ, ਉਹ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਤੁਹਾਨੂੰ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਈ। ਕੋਈ ਉਸ ਗੁਰਦੁਆਰਾ ਸਾਹਿਬ ਦੀ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ।
ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ। ਨਹੀਂ ਕੀਤੇ ਆ। ਅੱਛਾ ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀਗੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਉਹ ਭਾਈ ਚਾਚਾ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਹੈ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਝ ਹੈ ਜਾਣਕਾਰੀ ਤੁਹਾਨੂੰ?
ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ। ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਉੱਦਾਂ ਦਾ ਕੁਝ ਨਹੀਂ ਹੈਗਾ ਜੀ, ਕੋਈ ਉਸ ਉੱਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਤੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿੱਥੇ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਪੁਲਿਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ?
ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਹੈ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਹੁਸ਼ਿਆਰਪੁਰ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚੰਚਲ ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ।
ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ 'ਚ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ, ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ, ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਸਵਾ ਚੱਲ ਰਿਹਾ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਆ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈਗਾ ਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਕੋਈ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ। ਬਾਬਾ ਭਾਈ ਚੰਚਲ ਜੀ, ਜੀ
ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ ਅੱਛਾ ਜੀ ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਹੁਣ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ, ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ 'ਚ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ, ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ ਮੈਂ 1 ਘੰਟੇ ਬਾਅਦ ਆਇਆ ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ, ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਸਵਾ ਚੱਲ ਰਿਹਾ ਜੀ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ, ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਹਾਂਜੀ। ਕਦੀ ਕੋਈ ਐਕਟੀਵਿਟੀ ਨਹੀਂ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ, ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ, ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ, ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ।
ਜਸਵਿੰਦਰ ਭਾਜੀ ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਉਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਇਨੋਵਾ ਗੱਡੀ ਆਈ ਸੀਗੀ, ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ, ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਇਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿੱਥੇ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਵਾਇਰਲ ਕੀਤੀਆਂ ਗਈਆਂ, ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ
ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਨੋਵਾ ਗੱਡੀ ਆਈ ਸੀ, ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਏਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ, ਦੀ? ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ
ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ। ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ
ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ ਸੀਸੀਟੀਵੀ ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ ਏਜੀ ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ ਬਾਬਾ ਭਾਈ ਚਾਚਾ ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਚੱਲ ਰਿਹਾ ਜੀ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਏਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ ਕੁਝ ਵੀ ਨਹੀਂ ਹੈਗਾ, ਕੋਈ ਹੈ ਸਾਡੇ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਤੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ
ਕਿਸੇ ਨੂੰ ਵੀ ਕਬ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ ਸੀਸੀਟੀਵੀ ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ ਏਜੀ ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਰ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਅੱਛਾ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ। ਬਾਬਾ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤੇ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਗੁਰਦੁਆਰਾ ਸਾਹਿਬ ਦੀ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਉਹ ਦੇ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ,
ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚੰਚਲ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ
ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ ਜੋ ਕਿ ਇਨੋਵਾ ਗੱਡੀ ਸੀ ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਅੱਛਾ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚੰਚਲ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਈ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ
ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨੇ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ, ਆ, ਉਹ ਭਾਈ ਚਾਚਾ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ, ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ
ਸਹਿਯੋਗ ਦੇ ਰਹੇ ਪੂਰਾ ਸੰਯੋਗ ਹੈ। ਤੇ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ ਨਹੀਂ ਇਦਾਂ ਦਾ ਕੁਝ ਨਹੀਂ ਹੈਗਾ ਜੀ। ਕੋਈ ਉਸ ਏਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ- ਗੱਲ ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਨਹੀਂ ਅੰਮ੍ਰਿਤਪਾਲ ਦੀ ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ ਉਹਨਾਂ ਨੇ ਗੱਡੀ ਉੱਤੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ ਨਹੀਂ ਕੀਤੇ ਆ। ਅੱਛਾ ਕਰ ਗਏ ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚੰਚਲ ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ ਮੈਂ 1 ਘੰਟੇ ਬਾਅਦ ਆਇਆ ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ।
ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ ਚੱਲ ਰਿਹਾ ਜੀ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਝ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ, ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ। ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇੱਦਾਂ ਦਾ ਕੁਝ ਨਹੀਂ ਹੈਗਾ ਜੀ, ਕੋਈ ਉਸ ਇੱਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ? ਸਾਡੇ ਪਿੰਡ ਵਿੱਚ ਤਾਂ ਇੱਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਇਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਉਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚੰਚਲ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ।
ਠੀਕ ਹੈ ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ ਮੈਂ 1 ਘੰਟੇ ਬਾਅਦ ਆਇਆ ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਝ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਆ। ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਕੁਝ ਦੀ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਕੋਈ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਉਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਉਹ ਭਾਈ ਚੰਚਲ ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ ਅੱਛਾ ਜੀ। ਤੇ
ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ, ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ, ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ, ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ, ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ
ਇੱਕ ਨੋਵਾ ਗੱਡੀ ਆਈ ਸੀ, ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ, ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ
ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ, ਕਦੋਂ ਤੋਂ ਇਹ ਚੱਲ ਰਿਹਾ ਜੀ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਇਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈ ਭਾਜੀ, ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ
ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਇਨੋਵਾ ਗੱਡੀ ਆਈ ਸੀਗੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ ਬਾਬਾ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇੱਦਾਂ ਦਾ ਕੁਝ ਨਹੀਂ ਹੈ ਕੋਈ ਉਸ ਭਾਈ, ਗੁਰਦੁਆਰਾ ਸਾਹਿਬ ਦੀ ਗੱਲ? ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇੱਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਇਹ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ
ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ ਸੀਸੀਟੀਵੀ ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ ਏਜੀ ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ। ਇੱਕ ਨੋਵਾ ਗੱਡੀ ਆਈ ਸੀ, ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਅੱਛਾ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਉਹ ਭਾਈ ਚਾਚਾ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ। ਹੁਣ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ
ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ ਸੀਸੀਟੀਵੀ ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ ਏਜੀ ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ ਸੀਸੀਟੀਵੀ ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਪੁਲਿਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ, ਬਾਬਾ ਭਾਈ ਚਾਚਾ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ। ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ।
ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ, ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ, ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤੇ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਕੋਈ ਉਸ ਭਾਜੀ, ਗੁਰਦੁਆਰਾ ਸਾਹਿਬ ਦੀ ਗੱਲ? ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਸੈਲੀਬ੍ਰਿਟੀ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ
ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਇਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ ਜੋ ਕਿ ਇਨੋਵਾ ਗੱਡੀ ਸੀ ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ, ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ ਹੈ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਇਨੋਵਾ ਗੱਡੀ ਆਈ ਸੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ। ਆ ਬਾਬਾ ਭਾਈ ਚੰਚਲ ਜੀ। ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਚੱਲ ਰਿਹਾ ਜੀ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ? ਪੂਰਾ ਸੰਯੋਗ ਹੈ। ਤਾਂ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇੱਦਾਂ ਦੀ? ਨਹੀਂ, ਇਦਾਂ ਦਾ ਕੁਝ ਨਹੀਂ ਹੈ ਭਾਜੀ। ਕੋਈ ਉਸ ਇਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਝ ਗੱਲ? ਨਹੀਂ, ਕੁਝ ਵੀ ਨਹੀਂ ਹੈਗਾ। ਕੋਈ ਹੈ ਕਿ ਸਾਡੇ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ stable ਹੈ। ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਅੰਮ੍ਰਿਤਪਾਲ ਨਹੀਂ ਦੀ? ਨਹੀਂ, ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਅੱਛਾ ਜੀ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ
ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨੇ ਕੀਤੇ ਆ। ਅੱਛਾ, ਕਰ ਗਏ। ਹਾਂ, ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ। ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਲਈ ਵੀਡੀਓ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀਗੀ। ਅੱਛਾ ਜੀ। ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਜੀ, ਆ, ਬਾਬਾ ਭਾਈ ਚੰਚਲ ਜੀ, ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ। ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ, ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ ਦੋ ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ। ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ ਦੋ ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ ਦੋ ਹੀ ਆ ਬੰਦੇ। ਠੀਕ ਹੈ। ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ। ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ। ਤੇ ਜੋ ਦੱਸਦੇ ਆ ਦੋ ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ, ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ। ਦੂਸਰੀ ਗੱਲ ਭਾਜੀ, ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ। ਕਦੋਂ ਤੋਂ ਪੁਲਿਸ ਆਈ ਹੋਈ ਪਿੰਡ 'ਚ? ਕਦੋਂ ਤੋਂ ਇਹ ਸਵਾ 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਉਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ? ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ। ਤਾਂ ਪਿੰਡ ਵਾਲੇ
ਸਹਿਯੋਗ ਦੇ ਰਹੇ ਪੂਰਾ ਸੰਯੋਗ ਹੈ। ਤੇ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ ਨਹੀਂ ਇਦਾਂ ਦਾ ਕੁਝ ਨਹੀਂ ਹੈਗਾ ਜੀ। ਕੋਈ ਉਸ ਏਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ- ਗੱਲ ਨਹੀਂ ਕੁਝ ਵੀ ਨਹੀਂ ਹੈਗਾ। ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਝ ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ ਉੱਥੇ ਕਦੀ ਕੋਈ ਐਕਟੀਵਿਟੀ ਨਹੀਂ ਅੰਮ੍ਰਿਤਪਾਲ ਦੀ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ ਨਹੀਂ ਕੀਤੇ ਆ। ਅੱਛਾ ਕਰ ਗਏ ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ ਸੋਸ਼ਲ ਵੀਡੀਓ ਕੋ ਤੁਹਾਨੂੰ ਦੱਸ ਰਹੇ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸਦੇ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿੱਥੇ ਤੁਹਾਨੂੰ ਦੱਸਦੇ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ ਇੱਕ ਇਨੋਵਾ ਕਾਰ ਦਾ ਪਿੱਛਾ ਕੀਤਾ, ਜਿਸ ਦੇ ਵਿੱਚ ਅੰਮ੍ਰਿਤਪਾਲ ਅਤੇ ਉਸਦੇ ਸਾਥੀ ਹੋਣ ਦਾ ਸ਼ੱਕ ਸੀ। ਸ਼ੱਕੀ ਇਨੋਵਾ ਕਾਰ ਪਿੰਡ ਮਰਨੀਆਂ ਦੇ ਵਿੱਚ ਜਾ ਪਹੁੰਚੀ ਤੇ ਗੁਰਦੁਆਰਾ ਭਾਈ ਚੰਚਲ ਸਿੰਘ ਕੋਲ ਛੱਡ ਕੇ ਇਨੋਵਾ ਕਾਰ ਨੂੰ ਭੱਜ ਗਏ। ਇਹ ਕਾਰ ਚਿੱਟੇ ਰੰਗ ਦੀ ਦੱਸੀ ਜਾ ਰਹੀ ਸੀ, ਜਿਸ ਦਾ ਨੰਬਰ PB10CK 0527 ਸੀ ਅਤੇ ਜੋ ਫਗਵਾੜਾ ਤੋਂ ਹੁਸ਼ਿਆਰਪੁਰ ਜਾ ਰਹੀ ਸੀ। ਅਜੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ ਅਤੇ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਵੀ ਕੀਤੀ ਹੋਈ ਹੈ। ਦੇਰ ਰਾਤ ਤੱਕ ਸਰਚ ਆਪਰੇਸ਼ਨ ਜਾਰੀ ਰਿਹਾ, ਤਲਾਸ਼ੀ ਮੁਹਿੰਮ ਜੋ ਹੈ ਉਹ ਜਾਰੀ ਰਹੀ, ਪਰ ਅਜੇ ਤੱਕ ਕਿਸੇ ਨੂੰ ਵੀ ਫੜੇ ਜਾਣ ਦੀ ਕੋਈ ਖਬਰ ਨਹੀਂ ਆਈ ਹੈ। ਜਾਣਕਾਰੀ ਮਿਲੀ ਹੈ ਕਿ ਹੁਸ਼ਿਆਰਪੁਰ ਦੇ ਫਗਵਾੜਾ ਰੋਡ ਉੱਤੇ ਪੁਲਿਸ ਵੱਲੋਂ ਇੱਕ ਗੱਡੀ ਨੂੰ, ਜੋ ਕਿ ਇਨੋਵਾ ਗੱਡੀ ਸੀ, ਉਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਗਿਆ। ਗੱਡੀ ਸਵਾਰਾਂ ਨੇ ਬਾਈਪਾਸ ਦੇ ਨਜ਼ਦੀਕ ਲੱਗਦੇ ਪਿੰਡ ਵੱਲ ਗੱਡੀ ਨੂੰ ਮੋੜ ਲਿਆ, ਜਿਸ ਤੋਂ ਬਾਅਦ ਪੁਲਿਸ ਨੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਇਸ ਤੋਂ ਪਹਿਲਾਂ ਦਾਅਵਾ ਵੀ ਕੀਤਾ ਗਿਆ ਕਿ ਅੰਮ੍ਰਿਤਪਾਲ ਸਿੰਘ ਨੇਪਾਲ ਭੱਜਣ ਵਿੱਚ ਸਫਲ ਹੋ ਗਿਆ। ਉਧਰ ਦੂਜੇ ਪਾਸੇ ਕਈ ਜਗ੍ਹਾ CCTV ਫੁਟੇਜ ਵੀ ਆਈਆਂ, ਜਿਹੜੀਆਂ ਫੋਟੋ ਵੀ ਉਹ ਵੀ ਵਾਇਰਲ ਕੀਤੀਆਂ ਗਈਆਂ। ਪਰ ਉਧਰ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੱਲ ਅੰਮ੍ਰਿਤਪਾਲ ਨੂੰ ਜਲਦੀ ਗ੍ਰਿਫਤਾਰ ਕੀਤੇ ਜਾਣ ਦਾ ਦਾਅਵਾ ਕੀਤਾ। ਐਡਵੋਕੇਟ ਜਨਰਲ AG ਨੇ ਅਦਾਲਤ 'ਚ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਦੇ ਨੇੜੇ ਹੈ। ਇਸ ਤੋਂ ਤਾਂ ਇਹੀ ਲੱਗਦਾ ਹੈ ਪੰਜਾਬ ਸਰਕਾਰ ਦੇ ਕੋਲ ਕੋਈ ਠੋਸ ਆਧਾਰ ਹੋਵੇਗਾ, ਜਿਸ ਤੋਂ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਹੁਣ ਦੂਰ ਨਹੀਂ ਜਾਪਦੀ। ਐਡਵੋਕੇਟ ਜਨਰਲ ਨੇ ਮੁੜ ਸਪਸ਼ਟ ਕੀਤਾ ਹੈ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਹੈ ਅਤੇ ਰਾਜ ਸਰਕਾਰ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ। ਚੇਤੇ ਰਹੇ ਕਿ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਨ ਵਾਲੀ ਪਟੀਸ਼ਨ ਪਿਛਲੇ ਦਿਨਾਂ ਵਿੱਚ ਹਾਈ ਕੋਰਟ ਵਿੱਚ ਦਾਇਰ ਹੋਈ ਸੀ। ਪਟੀਸ਼ਨਰ ਨੇ ਕਿਹਾ ਸੀ ਕਿ ਜ਼ਿਲ੍ਹਾ ਜਲੰਧਰ ਦੇ ਸ਼ਾਹਕੋਟ ਪੁਲਿਸ ਸਟੇਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਗੈਰ ਕਾਨੂੰਨੀ ਹਿਰਾਸਤ ਵਿੱਚ ਹੈ। ਉਧਰ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਵਕੀਲ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ 18 ਮਾਰਚ ਦੀ CCTV ਫੁਟੇਜ ਵੀ ਹੈ। ਕੋਰਟ ਨੇ ਪਟੀਸ਼ਨਰ ਦੇ ਵਕੀਲ ਨੂੰ ਅੰਮ੍ਰਿਤਪਾਲ ਸਿੰਘ ਦੀ ਗੈਰ ਕਾਨੂੰਨੀ ਹਿਰਾਸਤ ਬਾਰੇ ਸਬੂਤ ਪੇਸ਼ ਕਰਨ ਲਈ ਵੀ ਕਿਹਾ ਹੈ। ਜਸਟਿਸ NS ਸ਼ੇਖਾਵਤ ਨੇ ਕਿਹਾ ਹੈ ਕਿ ਸੂਬਾ ਸਰਕਾਰ ਅੰਮ੍ਰਿਤਪਾਲ ਸਿੰਘ ਦੀ ਗ੍ਰਿਫਤਾਰੀ ਨਾ ਕੀਤੇ ਜਾਣ ਤੇ ਸਟੈਂਡ ਤੇ ਕਾਇਮ ਹੈ। ਜਸਵਿੰਦਰ ਭਾਜੀ, ਪਿੰਡ ਦੇ ਵਿੱਚ ਕੀ ਇਹੋ ਜਿਹਾ ਮਾਹੌਲ ਹੋਇਆ ਵੀ ਪਿੰਡ ਪੂਰੀ ਪੁਲਿਸ ਛਾਣੀ ਦੇ ਵਿੱਚ ਹੀ ਤਬਦੀਲ ਹੋ ਗਿਆ? ਇਹ ਭਾਜੀ ਨਾ ਤਕਰੀਬਨ 8:15 8:30 ਵਜੇ ਨਾ ਜੀ ਇੱਕ ਨੋਵਾ ਗੱਡੀ ਆਈ ਸੀ। ਅੱਛਾ ਜੀ ਉਹਦੇ ਮਗਰ ਇੱਕ ਫੋਰਚੂਨਰ ਗੱਡੀ ਸੀਗੀ, ਉਹਦਾ ਪਿੱਛਾ ਕਰਦੀ ਸੀ। ਉਸ ਦੀਆਂ ਗੱਡੀਆਂ ਸੀ। ਉਹ ਨਾ ਸਾਡੇ ਇੱਧਰ ਇੱਕ ਗੁਰਦੁਆਰਾ ਸਾਹਿਬ ਆ ਜੀ, ਬਾਬਾ ਭਾਈ ਚੰਚਲ ਜੀ ਉਹ ਉੱਥੇ ਤਕਰੀਬਨ ਉਧਰ ਨੂੰ ਗੱਡੀ ਵਾੜ ਲਈ ਉਹਨਾਂ ਨੇ, ਖੇਤਾਂ ਦੇ ਥੋੜਾ ਲੱਗ ਗਿਆ। ਅੱਛਾ ਜੀ ਤੇ ਉਹ ਗੱਡੀ ਦੇ ਵਿੱਚੋਂ ਕਹਿੰਦੇ ਜੋ ਦੱਸਦੇ ਆ ਉੱਥੇ, ਜੀ ਮੈਨੂੰ ਤਾਂ ਪਤਾ ਨਹੀਂ ਉੱਥੇ ਕੌਣ ਸੀਗੇ, ਤੇ ਉਹ 2 ਬੰਦੇ ਕਹਿੰਦੇ ਉਹਦੇ ਵਿੱਚੋਂ ਉਤਰ ਕੇ ਭੱਜ ਗਏ ਸਾਈਡ ਨੂੰ, ਖੇਤਾਂ ਨੂੰ ਕੰਧਾਂ ਟੱਪ ਕੇ। ਅੱਛਾ ਜੀ ਤੇ ਉਸ ਤੋਂ ਬਾਅਦ ਸਾਰਾ ਹੀ ਪਿੰਡ ਉਹਨਾਂ ਨੇ ਸੀਲ ਕਰਤਾ। ਮਤਲਬ ਉਹ ਗੱਡੀ ਸਵਾਰ ਵੀ 2 ਹੀ ਸੀਗੇ? ਗੱਡੀ ਦੇ ਵਿੱਚ ਹਾਂਜੀ ਦੱਸਦੇ ਤਾਂ 2 ਹੀ ਆ ਬੰਦੇ। ਠੀਕ ਹੈ, ਸਾਨੂੰ ਤਾਂ ਹੁਣ ਭਾਜੀ ਮੈਂ ਤਕਰੀਬਨ ਮੈਂ ਵੀ ਇੱਥੇ ਸੀਗਾ ਨਹੀਂ ਉਦੋਂ, ਓਕੇ ਮੈਂ 1 ਘੰਟੇ ਬਾਅਦ ਆਇਆ। ਅੱਛਾ ਜੀ, ਤੇ ਜੋ ਦੱਸਦੇ ਆ 2 ਬੰਦੇ ਸੀਗੇ ਕਹਿੰਦੇ। ਤਾਂ ਪੁਲਿਸ ਨੇ ਗੱਡੀ ਫੜ ਲਈ? ਹਾਂ ਗੱਡੀ ਸ਼ਾਇਦ ਪੁਲਿਸ ਵਾਲੇ ਲੈ ਗਏ ਆ। ਅੱਛਾ, ਦੂਸਰੀ ਗੱਲ ਭਾਜੀ ਕੋਈ ਇੱਕ ਬੜਾ ਰੌਲਾ ਪੈਣ ਡਿਆ ਵੀ ਅੰਮ੍ਰਿਤਪਾਲ ਦਾ ਸਰਚ ਆਪਰੇਸ਼ਨ ਕੁਛ ਇਦਾਂ ਦੀ ਵੀ ਗੱਲ? ਇਦਾਂ ਦੀ ਭਾਜੀ ਸਾਹਮਣੇ ਤਾਂ ਆ ਰਹੀ ਆ, ਬਾਕੀ ਪਤਾ ਨਹੀਂ।
ਕਦੋਂ ਤੋਂ ਪੁਲਿਸ ਆਈ ਹੋਈ ਪਿੰਡ ਚ, ਕਦੋਂ ਤੋਂ ਇਹ ਸਵਾ ਚੱਲ ਰਿਹਾ ਜੀ? 8:30 ਵਜੇ ਤਕਰੀਬਨ। ਕੋਈ ਕਿਹੜੇ ਵੱਡੇ ਅਫਸਰ ਆਏ ਸੀ, ਕੁਛ ਹੈ ਜਾਣਕਾਰੀ ਤੁਹਾਨੂੰ? ਭਾਜੀ ਇਹ ਸਾਰੀ ਪੁਲਿਸ ਸੀਗੀ, ਬਹੁਤ 4 ਜ਼ਿਲ੍ਹਿਆਂ ਦੀ ਪੁਲਿਸ ਆਈ ਹੋਈ ਹੈ ਇੱਥੇ। ਤਾਂ ਇਸ ਤੋਂ ਬਾਅਦ ਕਈ ਘਰਾਂ ਦੀ ਵੀ ਤਲਾਸ਼ੀ ਲਈ, ਮਤਲਬ ਤਕਰੀਬਨ ਸਾਰੇ ਘਰਾਂ ਦੀ ਲੈ ਰਹੇ ਆ ਜੀ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਸਾਰੇ ਘਰਾਂ ਦੀ ਲੈ ਰਹੇ ਤਾਂ ਪਿੰਡ ਵਾਲੇ ਸਹਿਯੋਗ ਦੇ ਰਹੇ। ਪੂਰਾ ਸੰਯੋਗ ਹੈ। ਤੇ ਕੋਈ ਕਦੀ ਐਕਟੀਵਿਟੀ ਦੇਖੀ ਹੋਵੇ ਕੋਈ ਅੰਮ੍ਰਿਤਪਾਲ ਦੀ ਇਦਾਂ ਦੀ? ਨਹੀਂ ਇਦਾਂ ਦਾ ਕੁਝ ਨਹੀਂ ਹੈਗਾ ਜੀ, ਕੋਈ ਉਸ ਏਦਾਂ ਗੁਰਦੁਆਰਾ ਦਾ ਸਾਹਿਬ ਦੀ ਕੁਛ ਗੱਲ? ਨਹੀਂ ਕੁਝ ਵੀ ਨਹੀਂ ਹੈਗਾ ਕੋਈ ਹੈ ਕੋਈ ਸਾਡੇ ਜਿੱਦਾਂ ਪਿੰਡ ਦੇ ਵਿੱਚ, ਇਦਾਂ ਦਾ ਕੋਈ ਨਹੀਂ ਹੈਗਾ। ਕੋਈ ਸਮਰਥਕ ਵਗੈਰਾ ਉਹਦਾ ਜਾਂ ਕੁਛ? ਸਾਡੇ ਪਿੰਡ ਵਿੱਚ ਤਾਂ ਇਦਾਂ ਦਾ ਸਾਡੀ ਨਿਗਾਹ 'ਚ ਕੋਈ ਨਹੀਂ ਹੈਗਾ। ਸਟੇਬਲ ਹੈ ਕੰਡੀਸ਼ਨ? ਬਿਲਕੁਲ ਜਿਸ ਗੁਰਦੁਆਰਾ ਸਾਹਿਬ ਵੱਲ ਉਹਨਾਂ ਨੇ ਗੱਡੀ ਮੋੜੀ ਸੀ, ਉੱਥੇ ਕਦੀ ਕੋਈ ਐਕਟੀਵਿਟੀ ਨਹੀਂ ਅੰਮ੍ਰਿਤਪਾਲ ਦੀ? ਨਹੀਂ ਬਿਲਕੁਲ ਨਹੀਂ ਹੈਗੀ। ਗੁਰਦੁਆਰਾ ਸਾਹਿਬ ਦੇ ਉਹ ਵਿੱਚ ਗਲਤੀ ਨਾਲ ਉਹਨਾਂ ਨੇ ਮੋੜ ਲਈ ਆ। ਅੱਛਾ। ਉਹ 2 ਲਿੰਕ ਰੋਡ ਜਾਂਦੇ ਆ, ਇੱਕ ਗਾਹਾਂ ਨਿਕਲਦਾ ਸਾਰੀ ਪਿੰਡ ਨੂੰ, ਇੱਕ ਜਾਂਦਾ ਗੁਰਦੁਆਰਾ ਸਾਹਿਬ ਨੂੰ। ਗੁਰਦੁਆਰਾ ਸਾਹਿਬ ਤੋਂ ਜਾ ਕੇ ਬੰਦ ਹੋ ਜਾਂਦਾ ਉਹ। ਅੱਛਾ ਜੀ। ਉਹਨਾਂ ਨੇ ਗੱਡੀ ਉੱਥੇ ਖੜੀ ਕਰ ਦਿੱਤੀ ਆ, ਗੱਡੀ ਤੋਂ ਬਾਅਦ ਉਹ ਭੱਜ ਗਏ। ਤਾਂ ਮਤਲਬ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਨਹੀਂ ਕੀਤੇ? ਨਹੀਂ ਕੀਤੇ ਆ। ਅੱਛਾ, ਕਰ ਗਏ। ਹਾਂ ਗੱਡੀ ਸ਼ਾਇਦ ਉਹਨਾਂ ਨੇ ਅੰਦਰ ਵਾੜੀ ਆ, ਅੱਛਾ ਜੀ। ਉੱਥੋਂ ਕੰਧਾਂ ਟੱਪੀਆਂ ਤੇ ਭੱਜ ਗਏ। ਓਕੇ। ਸੋ ਇਸ ਸੈਲੀਬ੍ਰਿਟੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਪੰਜਾਬ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦਾ ਪੰਜਾਬ ਦੇ ਵਿੱਚ ਹੋਣ ਦਾ ਹੀ ਦਾਅਵਾ ਕੀਤਾ ਹੈ, ਜਿੱਥੇ ਕਿ ਦੇਰ ਰਾਤ ਤੱਕ ਹੁਸ਼ਿਆਰਪੁਰ 'ਚ ਸਰਚ ਆਪਰੇਸ਼ਨ ਵੀ ਕੀਤਾ ਗਿਆ। ਦੱਸ ਦਈਏ ਕਿ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ 'ਚ ਦੇਰ ਰਾਤ ਇੱਕ ਨੋਵਾ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜੋ ਕਿ ਨਾ ਰੁਕੀ ਅਤੇ ਮਰਨੀਆਂ ਦੇ ਵਿੱਚ ਜਾ ਕੇ ਰੁਕ ਗਈ ਅਤੇ ਜਿਸ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਸਾਥੀ ਹੋਣ ਦਾ ਸ਼ੱਕ ਸੀ। ਖਬਰ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਜਿਵੇਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਅੰਮ੍ਰਿਤਪਾਲ ਸਿੰਘ ਦੇ ਪੰਜਾਬ 'ਚ ਹੋਣ ਦੀ ਸੂਹ ਮਿਲੀ ਹੈ, ਜਿਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਨੇ ਹੁਸ਼ਿਆਰਪੁਰ ਵਿੱਚ ਛਾਪੇਮਾਰੀ ਵੀ ਕੀਤੀ। ਦੇਰ ਰਾਤ ਤੱਕ ਛਾਪੇਮਾਰੀ ਚੱਲਦੀ ਰਹੀ ਤੇ ਹੁਣ ਸਵੇਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਜਾਣਕਾਰੀ ਮੁਤਾਬਕ CID ਦੀ ਕਾਊਂਟਰ ਇੰਟੈਲੀਜੈਂਸ ਟੀਮ ਨੇ ਸ਼ੱਕ ਦੇ ਆਧਾਰ ਉੱਤੇ